ਵੈਲਕਮ ਆ ਜੀ ਤੁਹਾਡਾ ਸਾਡੇ ਦੇਸੀ ਕਿਚਨ ਚੈਨਲ ਦੇ ਵਿੱਚ। ਅੱਜ ਅਸੀਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਪਾਲਕ ਪਨੀਰ, ਜਿਹੜਾ ਕਿ ਬਹੁਤ ਹੀ ਈਜ਼ੀ ਤਰੀਕੇ ਦੇ ਨਾਲ ਤੇ ਬਹੁਤ ਜ਼ਿਆਦਾ ਟੇਸਟੀ ਆਪਣੇ ਘਰ ਦੇ ਵਿੱਚ ਹੀ ਆਪਾਂ ਤਿਆਰ ਕਰ ਸਕਦੇ ਹਾਂ। ਹਾਂਜੀ, ਆ ਇੱਕ ਗੁੱਛੀ ਪਾਲਕ ਦੀ ਲਈ ਸੀ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ 3-4 ਪਾਣੀ ਦੇ ਵਿੱਚ। ਤੇ ਨਾਲੇ ਅਸੀਂ ਪਾਲਕ ਦੀਆਂ ਦੇਖੋ ਡੰਡੀਆਂ ਲਾ ਦਿੱਤੀਆਂ ਆ, ਸਿਰਫ ਪੱਤੇ ਪੱਤੇ ਰੱਖਣੇ ਆ। ਆਪਾਂ ਬਣਾਉਣਾ ਆ ਪਾਲਕ ਪਨੀਰ ਬਣਾਉਣਾ ਆ, ਇਸ ਕਰਕੇ ਇਹਦੇ ਲਈ ਡੰਡੀਆਂ ਨਹੀਂ ਆਪਾਂ ਰੱਖਣੀਆਂ ਹੈ ਕਿ ਡੰਡੀਆਂ ਸਾਰੀਆਂ ਕੱਟ ਦਿੱਤੀਆਂ। ਤੇ ਆਪਾਂ 3-4 ਪਾਣੀ ਇਹਨੂੰ ਸਾਫ਼ ਪਾਣੀ ਦੇ ਵਿੱਚ ਆਪਾਂ ਧੋ ਲਿਆ। ਤੇ ਇਹਨੂੰ ਆਪਾਂ ਹੁਣ ਤੁਸੀਂ ਇੱਦਾਂ ਵੀ ਇਹਨੂੰ ਬੋਇਲ ਕਰ ਸਕਦੇ ਆ ਸਿੱਧੇ ਪਾਣੀ ਦੇ ਵਿੱਚ, ਤੇ ਮੋਟਾ ਮੋਟਾ ਇਹਨੂੰ ਚੋਪ ਵੀ ਕਰ ਸਕਦੇ ਆ। ਆਪਾਂ ਇਹਨੂੰ ਮੋਟਾ ਮੋਟਾ ਚੋਪ ਕਰ ਲਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਬੋਇਲ ਕਰ ਲੈਂਦੇ ਆ। ਇਹਨੂੰ ਮੋਟਾ ਕੋਈ ਇਹ ਨਹੀਂ ਹੈਗਾ ਕਿ ਇਹਨੂੰ ਆਪਾਂ ਬਰੀਕ ਬਰੀਕ ਕਰਨਾ ਆ, ਸਿਰਫ ਇਹਨੂੰ ਚੋਪ ਹੀ ਕਰਨਾ, ਮੋਟੇ ਮੋਟੇ 4-4 ਪੀਸ ਵਿੱਚ ਇੱਦਾਂ ਕਰ ਦੇਣਾ ਆ। ਆ ਦੇਖੋ, ਇੱਦਾਂ ਕਰਨ ਨਾਲ ਕੀ ਹੁੰਦਾ ਆ, ਥੋੜਾ ਜਲਦੀ ਹੋ ਜਾਂਦਾ ਆ। ਇਹ ਇੱਦਾਂ ਅਸੀਂ ਸਾਰੇ ਇਹਨੂੰ ਆਪਾਂ ਕੱਟ ਲਵਾਂਗੇ। ਉਹਦਾ ਵੀ ਪਾਲਕ ਖਾਣਾ ਬਹੁਤ ਵਧੀਆ ਆ, ਇਹਦੇ ਵਿੱਚ ਕੈਲਸ਼ੀਅਮ ਵਗੈਰਾ ਬਹੁਤ ਜ਼ਿਆਦਾ ਹੁੰਦੀ ਆ। ਸਬਜ਼ੀ ਉਹਦਾ ਵੀ ਖਾਣੀ ਸਿਹਤ ਲਈ ਬਹੁਤ ਵਧੀਆ ਆ। ਆ ਦੇਖੋ, ਇੱਕ ਆਪਾਂ ਪਤੀਲੀ ਰੱਖ ਲਈ ਆ। ਆ ਦੇਖੋ 2 ਗਲਾਸ ਪਾਣੀ ਦੇ ਪਾਤੇ ਆਪਾਂ। ਹੁਣ ਆਪਾਂ ਜਿਹੜੀ ਪਾਲਕ ਕੱਟ ਕੇ ਰੱਖੀ ਆ ਇਹਨੂੰ ਪਾ ਦੇਵਾਂਗੇ ਵਿੱਚ। ਇਹਨੂੰ ਆਪਾਂ ਜ਼ਿਆਦਾ ਬੋਇਲ ਨਹੀਂ ਕਰਨਾ ਹੁੰਦਾ, ਸਿਰਫ ਇਹਨੂੰ ਸੌਫਟ ਹੀ ਕਰਨਾ ਆ। ਨਰਮ ਹੁੰਦੀ ਸੌਫਟ ਮਤਲਬ ਜਲਦੀ ਹੋ ਜਾਂਦੀ ਹੈ, ਜ਼ਿਆਦਾ ਟਾਈਮ ਨਹੀਂ ਲੈਂਦੀ ਹੈਗੀ ਉਬਲਣ ਵਾਸਤੇ। ਇਹਨੂੰ ਆਪਾਂ 15-20 ਮਿੰਟ ਵਾਸਤੇ ਬੋਇਲ ਕਰਾਂਗੇ। ਉਸ ਤੋਂ ਬਾਅਦ ਇਹਨੂੰ ਆਪਾਂ ਗ੍ਰਾਈਂਡ ਕਰ ਲਵਾਂਗੇ। ਚਾਹੇ ਇਹਨੂੰ ਤੁਸੀਂ ਸਾਗ ਜਿੱਦਾਂ ਕਰਦੇ ਹੈਗੇ ਆ, ਮੋਟਾ ਮੋਟਾ ਘੋਟਦੇ ਆ, ਉਹਦਾ ਘੋਟ ਲਓ, ਚਾਹੇ ਮਸ਼ੀਨ ਗ੍ਰਾਈਂਡਰ ਦੇ ਵਿੱਚ ਇਹਨੂੰ ਗ੍ਰਾਈਂਡ ਕਰ ਲਓ। ਦੋਨੋਂ ਤਰੀਕਿਆਂ ਨਾਲ ਸਹੀ ਰਹਿ ਜਾਂਦੀ। ਆਪਾਂ ਸਾਰੀ ਪਾਲਕ ਪਾ ਦਿੱਤੀ ਵਿੱਚ ਤੇ ਆਪਾਂ ਹੁਣ ਇਹਨੂੰ ਢੱਕ ਦਿਆਂਗੇ। ਥੋੜਾ ਜਿਹਾ ਸਾਈਡ ਤੇ ਇੱਦਾਂ ਛੱਡ ਦਿਓ, ਮਤਲਬ ਕਿ ਇੱਕ ਉਬਾਲ ਆਉਂਦਾ ਹੈ ਤਾਂ ਪਾਣੀ ਬਾਹਰ ਨਿਕਲ ਜਾਂਦਾ ਆ, ਇਸ ਕਰਕੇ ਥੋੜਾ ਜਿਹਾ ਇਹਨੂੰ ਢੱਕਣ ਨੂੰ ਇੱਕ ਸਾਈਡ ਤੇ ਰੱਖ ਦੇਣਾ ਹੈ। ਆ ਦੇਖੋ ਜੀ, ਪਾਲਕ ਸਾਡੀ ਬੋਇਲ ਹੋ ਗਈ ਆ। ਆਪਾਂ ਹੁਣ ਇਹਨੂੰ ਇਹਦਾ ਪਾਣੀ ਜਿਹੜਾ ਆ ਕੱਢ ਦਿਆਂਗੇ। ਆਪਾਂ ਜਿਹੜਾ ਵੇਸਟ ਪਾਣੀ ਸੀਗਾ ਪਾਲਕ ਦੇ ਵਿੱਚੋਂ ਕੱਢ ਦਿੱਤਾ ਤੇ ਆਪਾਂ ਇਹਨੂੰ ਗ੍ਰਾਈਂਡ ਕਰ ਦੇਵਾਂਗੇ। ਇਹਨੂੰ ਆਪਾਂ ਗ੍ਰਾਈਂਡ ਕਰ ਲਾਂ। ਆਪਾਂ ਇਹਨੂੰ ਕਰ ਲਿਆ, ਇੱਕ ਪਿਊਰੀ ਜਿਹੀ ਬਣ ਗਈ ਆ। ਆਪਾਂ ਹੁਣ ਆ ਦੇਖੋ ਮਸਾਲੇ ਜਿਹੜੇ ਲਏ ਆ, 2 ਟਮਾਟਰ ਆ, 3-4 ਹਰੀਆਂ ਮਿਰਚਾਂ, 1 ਪਿਆਜ਼ ਲਿਆ ਆ, ਥੋੜਾ ਜਿਹਾ ਲਸਣ ਆ, ਅਦਰਕ ਵਾ, ਆ ਪਨੀਰ ਜਿਹੜਾ ਇਹਦੇ ਵਿੱਚ ਪਾਵਾਂਗੇ ਆਪਾਂ। ਤੇ ਜਿਹੜੇ ਮਸਾਲੇ ਆ ਆਪਾਂ ਨਾਲ ਦੇ ਨਾਲ ਐਡ ਕਰਾਂਗੇ ਤੇ ਤੁਹਾਨੂੰ ਦੱਸ ਦਿਆਂਗੇ। ਪਹਿਲਾਂ ਆਪਾਂ ਮਸਾਲਿਆਂ ਨੂੰ ਕਰਾਂਗੇ। ਇਹਦੇ ਵਿੱਚ ਆਪਾਂ ਐਵੇਂ ਥੋੜਾ ਜਿਹਾ ਤੇਲ ਪਾਉਣਾ ਆ, 1 ਚਮਚ ਕੁ ਤੇਲ ਪਾਉਣਾ। ਇਹਨੂੰ ਗਰਮ ਹੋਣ ਦੇਣਾ ਚੰਗੀ ਤਰ੍ਹਾਂ। ਤੇਲ ਸਾਡਾ ਗਰਮ ਹੋ ਗਿਆ, ਆਪਾਂ ਵਿੱਚ ਪਿਆਜ਼ ਐਡ ਕਰ ਦੇਵਾਂਗੇ। ਇਹਨੂੰ ਆਪਾਂ ਹਲਕਾ ਐਵੇਂ ਕੱਚਾ ਪਾਣੀ ਮਾੜਾ ਜਿਹਾ ਕਰਨਾ ਆ, ਦੂਰ ਕਰਨਾ, ਜ਼ਿਆਦਾ ਨਹੀਂ ਭੁੰਨਣਾ ਆਪਾਂ ਇਹਨੂੰ। ਆਪਾਂ ਲਸਣ ਵੀ ਪਾ ਦੇਵਾਂਗੇ ਨਾਲੇ, ਹਰੀ ਮਿਰਚ ਵੀ ਨਾਲ ਹੀ ਪਾ ਦੇਵਾਂਗੇ। ਆਪਾਂ ਹੁਣ ਇਹਨਾਂ ਨੂੰ ਸਾਰਿਆਂ ਨੂੰ ਭੁੰਨ ਲੈਣਾ ਆ। ਇਹਨੂੰ ਇੱਦਾਂ ਹਲਾਈ ਵੀ ਜਾਣਾ ਨਾਲ ਦੇ ਨਾਲ। ਜ਼ਿਆਦਾ ਸਾਡੇ ਪਿਆਜ਼ ਜਿਹੜਾ ਆ ਜ਼ਿਆਦਾ ਲੂਹ ਨਾ ਹੋਵੇ। ਟਮਾਟਰ ਵੀ ਐਡ ਕਰ ਲਾਂਗੇ ਵਿੱਚ। ਇਹਨੂੰ ਵੀ ਆਪਾਂ ਜਿੰਨਾ ਨਰਮ ਹੋਣ ਤੱਕ ਭੁੰਨਣਾ ਆ। ਤਿੰਨ 4 ਮਿੰਟ ਵਾਸਤੇ ਆਪਾਂ ਭੁੰਨਾਂਗੇ ਇਹਨੂੰ। ਥੋੜਾ ਜਿਹਾ ਵਿੱਚ ਆਪਾਂ ਨਮਕ ਐਡ ਕਰ ਦੇਵਾਂਗੇ, ਜਿਹਦੇ ਨਾਲ ਕੀ ਜਿਹੜੇ ਮਸਾਲੇ ਆ ਜਲਦੀ ਭੁੱਜ ਜਾਂਦੇ, ਨਰਮ ਹੋ ਜਾਂਦੇ, ਨਾਲੇ ਟਮਾਟਰ ਜਲਦੀ ਨਰਮ ਹੋ ਜਾਂਦੇ ਹਨ। ਗੈਸ ਆਪਾਂ ਵੀਡੀਓ ਲੋ ਕਰ ਲਿਆ। ਚਲੋ ਸਾਡੇ ਟਮਾਟਰ ਨਰਮ ਹੋ ਗਏ ਆ।
ਗੈਸ ਆਪਾਂ ਬੰਦ ਕਰ ਦਿਆਂਗੇ ਤੇ ਪਿਆਜ਼ ਨੂੰ ਠੰਡਾ ਹੋਣ ਦਿਆਂਗੇ। ਮਸਾਲੇ ਆਪਾਂ ਵਿੱਚ ਪਾ ਲਏ। ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲਵਾਂਗੇ। ਆਪਾਂ ਦੇਖੋ ਆਹ ਪਿਊਰੀ ਮਸਾਲਾ ਜਿਹੜਾ ਉਹ ਗ੍ਰਾਈਂਡ ਕਰਕੇ ਕੋਲੀ 'ਚ ਪਾ ਲਿਆ ਤੇ ਆਪਾਂ ਹੁਣ ਪਨੀਰ ਨੂੰ ਕਰਾਂਗੇ ਥੋੜਾ ਜਿਹਾ ਅਸੀਂ ਤੇਲ ਦੇ ਵਿੱਚ ਇਹਨੂੰ ਫਰਾਈ ਕਰ ਲਵਾਂਗੇ। ਹਲਕਾ ਜਿਹਾ ਮਤਲਬ ਕਿ ਇਹਨੂੰ ਫਰਾਈ ਕਰਨਾ ਆ, ਕੱਚਾ ਪਨ ਜਿਹਾ ਇਹਦਾ ਚੱਲ ਜਾਵੇ। ਹੁਣ ਆਪਾਂ ਇੱਕ ਕਰਕੇ ਪੀਸ ਵਿੱਚ ਰੱਖ ਦੇਣਾ ਇੱਦਾਂ। ਆਪਾਂ ਸਾਰੇ ਪਨੀਰ ਨੂੰ ਫਰਾਈ ਕਰ ਲੈਣਾ ਆ, ਹਲਕਾ ਜਿਹਾ ਮਤਲਬ ਬਰਾਊਨ ਹੋ ਜੇ। ਜੇ ਥੱਲੇ ਚਿਪਕਦਾ ਵੀ ਹੈ ਤਾਂ ਕੋਈ ਏਡੀ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ ਆ, ਸਹੀ ਹੋ ਜਾਂਦਾ ਆ ਇਹ। ਪਨੀਰ ਆਪਾਂ ਹੁਣ ਫਰਾਈ ਕਰ ਲਿਆ ਤੇ ਹੁਣ ਆਪਾਂ ਤੇਲ ਪਾਵਾਂਗੇ। ਕੜਾਹੀ ਰੱਖ ਲਈ ਆ, ਤੇਲ ਪਾਵਾਂਗੇ। ਤੇਲ ਪਾ ਲਿਆ 2 ਚਮਚ। ਇਹਨੂੰ ਗਰਮ ਹੋਣ ਦੇਵਾਂਗੇ। ਤੇਲ ਗਰਮ ਹੋ ਗਿਆ, ਆਪਾਂ ਹੁਣ ਜੀਰਾ ਪਾਤਾ ਇਸ 'ਚ। ਨਾਲ ਹੀ ਆਪਾਂ ਮਸਾਲਾ ਪਾ ਦੇਵਾਂਗੇ। ਗੈਸ ਘੱਟ ਕਰ ਦਿੱਤਾ ਬਿਲਕੁਲ। ਨਮਕ ਆਪਾਂ ਪਹਿਲਾਂ ਵੀ ਪਾਇਆ ਸੀ ਥੋੜਾ ਜਿਹਾ ਹੋਰ ਪਾ ਦੇਵਾਂਗੇ। ਥੋੜੀ ਜਿਹੀ ਲਾਲ ਮਿਰਚ ਪਾ ਦਾਂਗੇ। ਥੋੜਾ ਜਿਹਾ ਆਪਾਂ ਪਾ ਦਾਂਗੇ ਦੇਗੀ ਮਿਰਚ ਪਾ ਦੇਵਾਂਗੇ। ਧਨੀਆ ਪਾਊਡਰ ਪਾ ਦੇਵਾਂਗੇ। ਥੋੜਾ ਜਿਹਾ ਗਰਮ ਮਸਾਲਾ, ਹਲਦੀ ਪਾਊਡਰ ਪਾ ਦੇਵਾਂਗੇ। ਸਾਰੇ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਮਸਾਲੇ ਨੂੰ ਆਪਾਂ 2-3 ਮਿੰਟ ਵਾਸਤੇ ਭੁੰਨ ਲਵਾਂਗੇ। ਆ ਦੇਖੋ ਮਸਾਲਿਆਂ ਦਾ ਤੇਲ ਛੱਡ ਦਿੱਤਾ ਹੈ। ਆਪਾਂ ਹੁਣ ਇਹਦੇ ਵਿੱਚ ਪਾਲਕ ਜਿਹੜੀ ਗ੍ਰਾਈਂਡ ਕੀਤੀ ਸੀ ਇਹਨੂੰ ਪਾ ਦਿਆਂਗੇ। ਸਾਰਾ ਮਸਾਲਾ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਨਾਲ ਹੀ ਪਨੀਰ ਜਿਹੜਾ ਉਹ ਵੀ ਪਾ ਦਿਆਂਗੇ ਸਾਰਾ। ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਵਿੱਚ। ਜੇ ਤੁਹਾਨੂੰ ਗ੍ਰੇਵੀ ਥੋੜੀ ਜਿਹੀ ਨਰਮ ਹੋਰ ਪਤਲੀ ਕਰਨੀ ਹੋਵੇ ਤਾਂ ਥੋੜਾ ਜਿਹਾ ਵਿੱਚ ਪਾਣੀ ਐਡ ਕਰ ਸਕਦੇ ਆ। ਜੇ ਤੁਸੀਂ ਇਸੇ ਦਹੀਂ ਥੋੜੀ ਥਿੱਕ ਜਿਹੀ ਚਾਹੀਦੀ ਆ, ਪਤਲੀ ਨਹੀਂ ਚਾਹੀਦੀ ਆ, ਤਾਂ ਤੁਸੀਂ ਤੇ ਵਿੱਚ ਨਾ ਕਰੋ ਵਿੱਚ ਪਾਣੀ ਐਡ। ਤੁਸੀਂ ਵੀ ਬਣਾਇਓ ਇਸੇ ਤਰ੍ਹਾਂ ਆਪਣੇ ਘਰ ਦੇ ਵਿੱਚ ਤੇ ਸਾਨੂੰ ਦੱਸਿਓ ਤੁਹਾਨੂੰ ਸਾਡੀ ਰੈਸਪੀ ਕਿਸ ਤਰ੍ਹਾਂ ਦੀ ਲੱਗ ਰਹੀਆਂ ਨੇ। ਜੇ ਤੁਹਾਨੂੰ ਸਾਡੀ ਵੀਡੀਓ ਰੈਸਪੀ ਦੀ ਵਧੀਆ ਲੱਗਦੀਆਂ ਆ ਤਾਂ ਸਾਡੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਇਹਨੂੰ ਆਪਾਂ 2-3 ਮਿੰਟ ਵਾਸਤੇ ਦਹੀਂ ਪਕਾ ਲੈਣਾ ਆ। ਅਸੀਂ ਥੋੜਾ ਜਿਹਾ ਵਿੱਚ ਪਾਣੀ ਐਡ ਕਰ ਲਿਆ ਸੀ, ਜਿਹੜਾ ਪਾਲਕ ਦਾ ਪਾਣੀ ਆਪਾਂ ਕੱਢਿਆ ਸੀਗਾ ਉਬਾਲਿਆ ਆ। ਥੋੜਾ ਜਿਹਾ ਪਾਣੀ ਹੋਰ ਐਡ ਕਰ ਲਾਂਗੇ ਮਾੜਾ ਜਿਹਾ ਤੇ ਇਹਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ ਵਿੱਚ ਹੀ। ਇਹਨੂੰ ਆਪਾਂ 2 ਮਿੰਟ ਵਾਸਤੇ ਢੱਕ ਦਿਆਂਗੇ। ਲੋ ਜੀ, ਆਪਾਂ ਬਾਉਲ ਦੇ ਵਿੱਚ ਸਰਵ ਕਰ ਲਈ ਆ ਤੇ ਆਪਾਂ ਥੋੜੀ ਜਿਹੀ ਕਰੀਮ ਦੇ ਨਾਲ ਇਹਨੂੰ ਕਰ ਲਵਾਂਗੇ ਡੈਕੋਰੇਟ। ਵਧੀਆ ਲੱਗਦੀ ਹੈ ਦੇਖਣ ਨੂੰ ਵੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਅੱਗੇ ਕਿਸੇ ਨਈ ਰੈਸਪੀ ਦੇ ਨਾਲ।